हाँ जी फ्रेंड्स, सारे ਲਈ ਖੁਸ਼ਖਬਰੀ ਹੈ ਜੀ। ਪੰਜਾਬ ਟ੍ਰਿਪਲਸ ਬੋਰਡ ਵੱਲੋਂ ਹੁਣੇ ਕਲਰਕ ਆਈਟੀ ਤੇ ਕਲਰਕ ਅਕਾਊਂਟ ਦੀਆਂ ਟਾਈਪਿੰਗ ਟੈਸਟ ਦੇ ਲਈ ਜਿਹੜੀ ਲਿਸਟ ਹੈ ਉਹ ਜਾਰੀ ਕਰ ਦਿੱਤੀ ਗਈ ਹੈ। ਐਡਵਰਟਾਈਜ਼ਮੈਂਟ ਨੰਬਰ 17 ਕਲਰਕ, ਐਡਵਰਟਾਈਜ਼ਮੈਂਟ ਨੰਬਰ 18 ਕਲਰਕ ਆਈਟੀ, ਐਡਵਰਟਾਈਜ਼ਮੈਂਟ ਨੰਬਰ 19 ਕਲਰਕ ਅਕਾਊਂਟ। ਡਿਟੇਲ ਹੈ ਜਿਹੜੀ ਟਾਈਪਿੰਗ ਟੈਸਟ ਦੀ ਲਿਸਟ ਹੈ ਜਿਹੜੀ ਜਾਰੀ ਕਰ ਦਿੱਤੀ ਗਈ ਹੈ। ਦੇਖਦੇ ਆਪਾਂ ਕਿੰਨਾ ਕੈਂਡੀਡੇਟਸ ਦੇ ਨਾਮ ਆਏ ਨੇ। ਠੀਕ ਹੈ ਜੀ, ਗੂਗਲ ਫਾਰਮ ਵੀ ਬਣਾਵਾਂਗੇ, ਤੁਸੀਂ ਆਪਦੀ ਡਿਟੇਲ ਹੈ ਜਿਹੜੀ ਪਾ ਦੇਣੀ ਹੈ। ਇਸ ਦੇ ਲਈ ਸਭ ਤੋਂ ਪਹਿਲਾਂ ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। ਜਿਨ੍ਹਾਂ ਨੇ ਆਲਰੇਡੀ ਕਰ ਰੱਖਿਆ ਉਹਨਾਂ ਨੂੰ ਦੁਬਾਰਾ ਕਰਨ ਦੀ ਜ਼ਰੂਰਤ ਨਹੀਂ ਹੈ। ਬੈਲ ਆਈਕਨ ਪ੍ਰੈਸ ਕਰ ਲਿਓ। ਸ਼ਾਮ ਨੂੰ ਰਾਵੀ ਫੋਨ ਟਾਈਪਿੰਗ ਦੀ ਫ੍ਰੀ ਕਲਾਸ ਹੋਏਗੀ, ਸਾਰਿਆਂ ਨੇ ਜੁਆਇਨ ਕਰਨਾ ਨਹੀਂ ਭੁੱਲਣਾ। ਤੇ ਜਿਨ੍ਹਾਂ ਦੇ ਨਾਮ ਆਏ ਨੇ, ਠੀਕ ਹੈ ਜੀ, ਜਿਨ੍ਹਾਂ ਕੈਂਡੀਡੇਟ ਦੇ ਟਾਈਪਿੰਗ ਟੈਸਟ ਦੀ ਐਲੀਜੀਬਲ ਕੈਂਡੀਡੇਟ ਦੀ ਲਿਸਟ 'ਚ ਨਾਮ ਆਏ ਨੇ, ਗੂਗਲ ਫਾਰਮ ਮੰਗਾ ਕੇ ਤੁਹਾਨੂੰ ਟੈਲੀਗ੍ਰਾਮ ਚੈਨਲ ਤੇ ਲਿੰਕ ਹੈ ਜਿਹੜਾ ਪਾ ਦਿੱਤਾ ਜਾਏਗਾ। ਠੀਕ ਹੈ, ਉੱਥੋਂ ਸਾਰਿਆਂ ਨੇ ਆਪਣਾ ਨਾਮ ਦੇਖ ਕੇ ਆਪਣਾ ਐਪਲੀਕੇਸ਼ਨ ਨੰਬਰ ਤੇ ਰੋਲ ਨੰਬਰ ਜ਼ਰੂਰ ਫਿਲ ਕਰਨਾ ਹੈ। ਠੀਕ ਹੈ ਜੀ, ਇਹ ਸਾਰੀ ਦੀ ਸਾਰੀ ਜਿਵੇਂ ਆਹ ਸ਼ੀਟ ਹੈ ਸੇਮ ਐਜ਼ ਇਟ ਇਜ਼ ਸ਼ੀਟ ਤੁਹਾਨੂੰ ਗੂਗਲ ਫਾਰਮ ਤੇ ਮਿਲੇਗੀ। ਜਿਹੜੇ ਕੈਂਡੀਡੇਟਸ ਦੇਖ ਰਹੇ ਨੇ ਆਪਣਾ ਉਹ ਗੂਗਲ ਫਾਰਮ ਦੇ ਵਿੱਚ ਲਿੰਕ ਹੈ ਜਿਹੜਾ ਤੁਸੀਂ ਡਿਟੇਲ ਹੈ ਜਿਹੜੀ ਜ਼ਰੂਰ ਭਰੋਗੇ, ਤਾਂ ਕਿ ਜਿੰਨੇ ਕੈਂਡੀਡੇਟਸ ਨੂੰ ਆਪਾਂ ਟਾਈਪਿੰਗ ਟੈਸਟ ਦੀ ਤਿਆਰੀ ਕਰਵਾ ਰਹੇ ਹਾਂ ਕਿ ਉਹਨਾਂ ਕੈਂਡੀਡੇਟਸ ਦਾ ਨਾਮ ਹੈ ਜਿਹੜਾ ਲਿਸਟ ਦੇ ਵਿੱਚ ਹੈਗਾ। ਚਲੋ ਆਪਾਂ ਡਿਟੇਲ ਦੇਖ ਲੈਂਦੇ ਜੀ ਕਿਹੜੇ ਕੈਂਡੀਡੇਟਸ ਨੇਗੇ। ਟੋਟਲ ਸੀਰੀਅਲ ਨੰਬਰ 1 ਤੋਂ ਲੈ ਕੇ ਜਿੰਨੇ ਕੈਂਡੀਡੇਟ ਐਲੀਜੀਬਲ ਦੀ ਲਿਸਟ ਆਈ ਹੈ ਜੀ ਆਪਾਂ ਚੈੱਕ ਕਰ ਲੈਂਦੇ ਹਾਂ ਬਿਲਕੁਲ ਲਾਸਟ ਤੇ ਜਾ ਕੇ। 5648 ਕੈਂਡੀਡੇਟ ਦੀ ਜਿਹੜੀ ਲਿਸਟ ਹੈ ਜੀ ਉਹ ਇਹਨਾਂ ਨੇ ਪਾਈ ਹੈ ਸੀਰੀਅਲ ਨੰਬਰ 1 ਤੋਂ ਲੈ ਕੇ। ਕਲੀਅਰ ਹੈ ਜੀ। ਨੈਕਸਟ ਗੱਲ ਕਰ ਲੈਂਦੇ ਆਪਾਂ, ਇਹ ਹੈਗੀ ਹੈ ਐਡਵਰਟਾਈਜ਼ਮੈਂਟ ਨੰਬਰ 17 ਹੋਇਓ 2021 ਦੀ। ਠੀਕ ਹੈ ਜੀ, ਕਿਸ ਦੀ ਪੋਸਟ ਦੀ ਹੈ ਇਹ ਲਿਸਟ ਜਿਹੜੀ ਇਹਨਾਂ ਨੇ ਪਾਈ ਹੈ? ਇਹ ਲਿਸਟ ਹੈ ਜੀ ਐਡਵਰਟਾਈਜ਼ਮੈਂਟ 17 2021 ਕਲਰਕ ਦੇ ਲਈ। ਅੱਗੇ ਆਪਾਂ ਨੈਕਸਟ ਦੇਖਦੇ ਹਾਂ ਜੀ, ਕਲਰਕ ਆਈਟੀ ਦੀ 18 ਸੀਰੀਅਲ ਨੰਬਰ 1 ਤੋਂ ਲੈ ਕੇ ਲਾਸਟ ਡੇਟ ਆਪਾਂ ਚੈੱਕ ਕਰ ਲੈਂਦੇ ਹਾਂ। ਲਾਸਟ ਸੀਰੀਅਲ ਨੰਬਰ 477 ਕੈਂਡੀਡੇਟ ਦੀ ਲਿਸਟ ਪਾਈ ਹੈ ਜੀ ਇਹਨਾਂ ਨੇ। ਨੈਕਸਟ ਕਲਰਕ ਅਕਾਊਂਟ ਦੇ ਲਈ ਆਪਾਂ ਚੈੱਕ ਕਰ ਲੈਂਦੇ ਹਾਂ, ਸੀਰੀਅਲ ਨੰਬਰ 1 ਤੋਂ ਲੈ ਕੇ ਕੁੱਲ ਕੈਂਡੀਡੇਟ ਕਿੰਨੇ ਨੇ? 529 ਕੈਂਡੀਡੇਟ ਦੀ ਲਿਸਟ ਪਾਈ ਹੈ। ਠੀਕ ਹੈ ਜੀ, ਹੁਣ ਜਿਨ੍ਹਾਂ ਕੈਂਡੀਡੇਟ ਦਾ ਨਾਮ ਆ ਗਿਆ ਜੀ ਉਹਨਾਂ ਨੂੰ ਬਹੁਤ ਵਧਾਈਆਂ, ਤੇ ਜਿਨ੍ਹਾਂ ਦਾ ਨਾਮ ਨਹੀਂ ਆਇਆ, ਠੀਕ ਹੈ ਜੀ, ਡੇਲੀ ਤਿਆਰੀ ਕਰਵਾ ਰਹੇ ਆਪਾਂ, ਲਗਾਤਾਰ ਜੁੜੇ ਰਿਹਾ ਕਰੋ ਚੈਨਲ ਨਾਲ। ਸ਼ਾਮ ਨੂੰ ਰਾਵੀ ਫੋਨ ਟਾਈਪਿੰਗ ਦੀ ਫ੍ਰੀ ਆਫ ਕੋਸਟ ਕਲਾਸ ਲੱਗਦੀ ਹੈ 8 ਵਜੇ। ਠੀਕ ਹੈ ਜੀ, ਰਾਵੀ ਫੋਨ ਟਾਈਪਿੰਗ ਦੇ ਲਈ ਸਾਰੀਆਂ ਕਲਾਸਿਸ ਫ੍ਰੀ ਆਫ ਕੋਸਟ ਨੇ, ਕੋਈ ਫੀਸ ਨਹੀਂ, ਕੋਈ ਪੈਸਾ ਨਹੀਂ, ਜੁਆਇਨ ਕਰ ਲੈਣਾ ਤੁਸੀਂ। ਇੰਸਟਾਗ੍ਰਾਮ ਦਾ ਜਿਹੜਾ ਲਿੰਕ ਹੈ ਉਹ ਵੀ ਤੁਹਾਨੂੰ, ਟੈਲੀਗ੍ਰਾਮ ਚੈਨਲ ਦਾ ਵੀ ਲਿੰਕ ਹੈ, ਜਿਹੜਾ ਫੇਸਬੁੱਕ ਦਾ ਲਿੰਕ ਹੈ, ਸਾਰੇ ਦੇ ਸਾਰੇ ਲਿੰਕ ਤੁਹਾਨੂੰ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲਣਗੇ। ਲਿੰਕ ਜਾ ਕੇ ਉੱਥੋਂ ਤੁਸੀਂ ਜੁਆਇਨ ਕਰ ਲੈਣੇ। ਤੇ ਵੀਡੀਓ ਤੇ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਾਉਣਾ ਵੈਰੀ ਫ੍ਰੀ ਆਫ ਕੋਸਟ, ਬਸ ਇਹੀ ਫੀਸ ਹੈ। ਨੈਕਸਟ ਗੱਲ ਕਰ ਲੈਂਦੇ ਹਾਂ ਐਡਵਰਟਾਈਜ਼ਮੈਂਟ ਨੰਬਰ, ਜਿਹੜੀ ਇਹਨਾਂ ਨੇ 2/12/2015 ਦੀ ਜਾਰੀ ਕੀਤੀ ਸੀ। ਉਹਦੇ ਵਿੱਚ ਇਹਨਾਂ ਨੇ ਲਿਖਿਆ ਜੀ 22/7/2022 ਦੇ ਲਈ ਜਿਹੜੇ ਕੈਂਡੀਡੇਟਸ ਨੇ 3% ਬੈਕਲੌਗ ਪੋਸਟ ਓਨਲੀ ਫਿਜ਼ੀਕਲ ਹੈਂਡੀਕੈਪ ਕੈਪਟਸ ਕੈਂਡੀਡੇਟ ਨੇ ਜਿਹੜੇ ਐਡਵਰਟਾਈਜ਼ਿੰਗ ਸੀਗੀ 2012 ਦੀ, ਉਹਨਾਂ ਲਈ ਵੀ ਜਾਰੀ ਕਰ ਦਿੱਤੇ ਗਏ ਨੇ ਰੋਲ ਨੰਬਰ। ਵੈਕੈਂਸੀ ਇੱਕ ਹੈ ਜੀ, 3 ਕੈਂਡੀਡੇਟ ਨੇ ਜਿਹੜੇ ਜਾਰੀ ਕੀਤੇ ਗਏ। ਵੈਕੈਂਸੀਆਂ 5 ਨੇ ਜੀ। ਠੀਕ ਹੈ ਜੀ, 3 ਕੈਂਡੀਡੇਟ ਜਿਹੜੇ ਜਾਰੀ ਕੀਤੇ ਜਾਂਦੇ ਆ, ਇਹ ਹੈਗੇ ਆਰਥੋ ਕੈਟਾਗਰੀ ਦੇ, ਇਹ ਹੈਰਿੰਗ ਇੰਪੇਅਰਡ ਕੈਟਾਗਰੀ ਦੇ ਹੈ, ਇਹ ਵਿਜ਼ੂਅਲ ਇੰਪੇਅਰ ਕੈਟਾਗਰੀ ਦੀਆਂ 4 ਵੈਕੈਂਸੀ ਦੇ ਲਈ 5 ਨੇ। ਸਿਹਤ ਵਿਭਾਗ ਪੰਜਾਬ ਦੇ ਲਈ 1 ਵੈਕੈਂਸੀ ਲਈ 2 ਕੈਂਡੀਡੇਟ ਦੇ ਨੇ। ਉਸ ਤੋਂ ਬਾਅਦ ਵਿਜ਼ੂਅਲ ਇੰਪੇਅਰ ਕੈਟਾਗਰੀ ਦੇ ਲਈ 1 ਕੈਂਡੀਡੇਟ ਦੀ ਜਿਹੜੀ ਵੈਕੈਂਸੀ ਹੈ, 3 ਕੈਂਡੀਡੇਟ ਦੇ ਨਾਮ ਨੇ ਵਿਦ ਇਹਨਾਂ ਦੇ ਮਾਰਕਸ ਦਿੱਤੇ ਹੋਏ। ਠੀਕ ਹੈ ਜੀ, ਇਸੇ ਤਰ੍ਹਾਂ ਹੀ ਪਿਛਲੀਆਂ ਜਿਹੜੀਆਂ ਪੋਸਟਸ ਨੇ ਤੁਸੀਂ ਚੈੱਕ ਕਰ ਸਕਦੇ ਹੋ। ਕਲਰਕ ਦੀ ਜਿਹੜੀ ਇਹਨਾਂ ਨੇ ਮੈਰਿਟ ਚੱਕੀ ਹੈ ਉਹ 88.75 ਤੋਂ ਲੈ ਕੇ, ਠੀਕ ਹੈ ਜੀ, ਨੀਚੇ ਘਟਦੀ ਆ ਰਹੀ ਹੈ। ਇਹ ਟੋਟਲ ਚੈੱਕ ਕਰ ਸਕਦੇ ਹੋ ਤੁਸੀਂ, ਘਟਦੀ ਕਿੱਥੇ ਜਾ ਰਹੀ ਹੈ, ਲਾਸਟ ਕਿੱਥੇ ਕੱਟ ਆਫ ਖਤਮ ਹੋਈ ਹੈ ਐਲੀਜੀਬਲ ਕੈਂਡੀਡੇਟ ਦੀ 68.50 ਤੇ। ਠੀਕ ਹੈ ਜੀ, ਕਲਰਕ ਆਈਟੀ ਦੀ ਗਈ ਹੈ 68.50 ਤੇ। ਹੁਣ ਆਪਾਂ ਕਲਰਕ ਅਕਾਊਂਟ ਦੀ ਚੈੱਕ ਕਰ ਲੈਂਦੇ ਹਾਂ, ਕਲਰਕ ਅਕਾਊਂਟ ਦੀ ਕਿੰਨੇ ਤੇ ਗਈ ਹੈ। ਕਲਰਕ ਅਕਾਊਂਟ ਦੀ ਹੈ ਜੀ, ਇਹ ਕਲਰਕ ਅਕਾਊਂਟ ਦੀ ਇੰਨੇ ਤੇ ਗਈ ਹੈ। ਉਸ ਤੋਂ ਬਾਅਦ ਕਲਰਕ ਆਈਟੀ ਦੀ ਜੀ ਗਈ ਹੈ 60.51 ਤੋਂ, ਤੇ ਸ਼ੁਰੂ ਹੋਈ ਹੈ ਕਿੱਥੋਂ ਇਹ? ਸ਼ੁਰੂ ਆਪਾਂ ਚੈੱਕ ਕਰ ਲੈਂਦੇ ਹਾਂ, ਸ਼ੁਰੂ ਹੋਈ ਹੈ 84.41 ਤੋਂ। ਹੁਣ ਆਪਾਂ ਕਲਰਕ ਦੀ ਦੇਖ ਲੈਂਦੇ ਹਾਂ ਜੀ, ਕਲਰਕ ਦੀ ਸ਼ੁਰੂ ਹੋਈ ਹੈ ਨੋਰਮਲਾਈਜ਼ ਮਾਰਕਸ ਇਹਨਾਂ ਨੇ 1000 ਵਿੱਚੋਂ 802 ਦਿੱਤੇ ਹੈ, 120 ਚੋਂ 95.48 ਦਿੱਤੇ ਹੈ। ਠੀਕ ਹੈ, ਕਾਮਨ ਦੋਨਾਂ ਦੇ ਲਈ ਲਾਸਟ ਜਿਹੜੀ ਮੈਰਿਟ ਹੈ 95.48 ਨੰਬਰ ਦੀ ਹੈ। ਠੀਕ ਹੈ ਜੀ, 48 ਨੰਬਰਾਂ ਦੀ ਹੈ, ਤੇ ਗਈ ਕਿੱਥੋਂ ਤੱਕ ਹੈ, ਕਿੰਨੇ ਨੰਬਰਾਂ ਤੱਕ ਗਈ ਹੈ ਨੋਰਮਲਾਈਜੇਸ਼ਨ ਕਰਕੇ? 562 1000 ਦੇ ਵਿੱਚੋਂ 0.19499 ਤੇ 66.67 ਤੇ ਗਈ ਹੈ EWS ਕੈਟਾਗਰੀ ਤੱਕ।
ਠੀਕ ਹੈ ਜੀ। ਹੁਣ ਚੈੱਕ ਕਰ ਸਕਦੇ ਹੋ ਕਿਹੜੇ ਕੈਂਡੀਡੇਟ ਦਾ ਕਿੱਥੇ ਜੇ ਨਾਮ ਆਇਆ। ਪਲੀਜ਼ ਗੂਗਲ ਫਾਰਮ ਦਾ ਜਿਹੜਾ ਲਿੰਕ ਹੈ ਤੁਹਾਨੂੰ ਬਣਾ ਕੇ ਟੈਲੀਗ੍ਰਾਮ ਚੈਨਲ ਤੇ ਸ਼ੇਅਰ ਕਰ ਦਿੱਤਾ ਜਾਏਗਾ। ਸਾਰਿਆਂ ਨੇ ਉਹ ਗੂਗਲ ਫਾਰਮ ਭਰਨਾ ਹੈ। ਜਿਹੜੇ ਡੇਲੀ ਕਲਾਸਿਸ ਲਗਾ ਰਹੇ ਹੋ, ਟਾਈਪ ਟੈਸਟ ਦੇ ਰਹੇ ਹੋ, ਉਹਨਾਂ ਲਈ ਖਾਸ ਰਿਕੁਐਸਟ ਹੈ ਤੁਹਾਨੂੰ ਵੀ ਤੁਸੀਂ ਆਪਣਾ ਲਿੰਕ ਹੈ ਜਿਹੜਾ, ਆਪਣਾ ਨਾਮ ਵਿਦ ਸੇਮ ਜਿਹੜੀ ਆ ਲਿਸਟ ਹੈ, ਲਿਸਟ ਟੈਲੀਗ੍ਰਾਮ ਚੈਨਲ ਤੇ ਤੁਹਾਨੂੰ ਪਾ ਦਿੱਤੀ ਜਾਏਗੀ, ਉਹ ਤੋਂ ਚੈੱਕ ਕਰ ਲਿਓ। PDF ਫਾਈਲ ਦੇ ਲਈ ਸਾਰੇ ਲਿੰਕ ਨੇ ਜਿਹੜੇ ਤੁਹਾਨੂੰ ਇਸੇ ਹੀ ਚੈਨਲ ਤੇ ਮਿਲਣਗੇ। ਠੀਕ ਹੈ ਜੀ। ਇਨਫੋਬੋਟ ਅਲਗੋਮੈਟ ਜੋ ਚੈਨਲ ਹੈ ਜਿਹੜਾ ਤੁਸੀਂ ਇੱਥੋਂ ਸਰਚ ਕਰ ਲੈਣਾ YouTube ਤੇ ਓਪਨ ਕਰਕੇ। ਠੀਕ ਹੈ ਜੀ। YouTube ਇੱਥੇ ਖੋਲੋਗੇ, YouTube ਦੇ ਵਿੱਚ ਉੱਪਰ ਹੀ ਤੁਹਾਨੂੰ ਇਨਫੋਬੋਟ ਅਲਗੋਮੈਟ ਜੋਬ ਚੈਨਲ ਮਿਲ ਜਾਏਗਾ। ਠੀਕ ਹੈ ਜੀ। ਆਹ ਦੇਖੋ ਇੱਥੇ ਸਰਚ ਕਰ ਲਓਗੇ ਤੁਸੀਂ ਇਨਫੋਬੋਟ ਅਲਗੋਮੈਟ। ਸਾਰਿਆਂ ਨੂੰ ਦੱਸਣਾ ਹੈ, ਜਿਹੜੇ ਨਵੇਂ ਕੈਂਡੀਡੇਟ ਪੁਰਾਣੇ ਜਿਵੇਂ ਵੀ ਦੇਖ ਰਹੇ ਹੋ, ਤੁਸੀਂ ਇਸ ਚੈਨਲ ਨੂੰ ਸ਼ੇਅਰ ਜ਼ਰੂਰ ਕਰਾਉਣਾ। ਠੀਕ ਹੈ ਜੀ। ਇਨਫੋਬੋਟ ਅਲਗੋਮੈਟ ਜੋਬ ਆ ਗਿਆ, ਇਸ ਨੂੰ ਖੋਲ ਲੈਣਾ। ਖੋਲਣ ਤੋਂ ਬਾਅਦ ਆ ਪਿਆ, ਠੀਕ ਹੈ ਜੀ, ਇਹਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲੈਣਾ। ਠੀਕ ਹੈ। ਲੌਗਇਨ ਨਹੀਂ ਕੀਤਾ ਹੋਇਆ, ਦੇਖੋ ਸਾਈਨ ਇਨ ਨਹੀਂ ਕੀਤਾ ਹੋਇਆ ਨਾ, ਤਾਂ ਕਰਕੇ ਸਬਸਕ੍ਰਾਈਬ ਨਹੀਂ ਦਿਖਾ ਰਿਹਾ, ਤੇ ਸਾਈਨ ਇਨ ਕੀਤਾ ਹੋਇਆ ਹੋਣਾ ਚਾਹੀਦਾ ਤੁਹਾਡਾ ਸਾਰਿਆਂ ਦਾ। ਸਾਰੇ ਦੇ ਸਾਰੇ ਲਿੰਕ ਸਾਈਨ ਇਨ ਨਹੀਂ ਕੀਤਾ, ਤਾਂ ਕਰਕੇ ਰੈੱਡ ਦਿਖ ਰਿਹਾ। ਜਦੋਂ ਸਬਸਕ੍ਰਾਈਬ ਕਰ ਲਓਗੇ, ਘੰਟੀ ਦਾ ਬਟਨ ਨਾਲ ਦੀ ਨਾਲ ਤੁਸੀਂ ਪ੍ਰੈਸ ਕਰ ਲੈਣਾ। ਟੈਗ ਗੁਰੂ ਚੈਨਲ, ਕੋਈ ਵੀ ਦਿੱਕਤ ਆ ਰਹੀ ਹੈ ਤੁਹਾਨੂੰ, ਟੈਗ ਗੁਰੂ ਚੈਨਲ ਹੈ, ਇਸ ਤੇ ਵੀਡੀਓਜ਼ ਪਈਆਂ ਹੁੰਦੀਆਂ ਨੇ, ਇਹਨੂੰ ਚੈਨਲ ਨੂੰ ਸਬਸਕ੍ਰਾਈਬ ਕਰਕੇ ਦੇਖ ਲਿਓ। ਫੀਸ ਨਾਲ ਸੰਬੰਧਿਤ ਸਾਰੀਆਂ ਦੀਆਂ ਸਾਰੀ ਡਿਟੇਲ ਤੁਹਾਨੂੰ ਇਸੇ ਚੈਨਲ ਤੇ ਮਿਲੇਗੀ। ਦੂਸਰਾ ਆਲ ਟਾਈਪ ਵੀਡੀਓ ਹੈ, ਇਹਦੇ ਵੀ ਸਬਸਕ੍ਰਾਈਬ ਕਰਨਾ। ਇੱਕ ਪਕਾਤੇ ਰਹੋ ਤੁਹਾਨੂੰ ਦੇਵਾਂਗੇ, ਉਹ ਵੀ ਜਲਦ ਹੀ। ਪਲੇਲਿਸਟ ਦੇਖੋ, ਸ਼ਾਮ ਨੂੰ ਡੇਲੀ ਰਾਵੀ ਫੋਨ ਟਾਈਪ ਦੀਆਂ ਫ੍ਰੀ ਕਲਾਸਿਸ ਪਈਆਂ ਨੇ। ਆ ਦੇਖੋ, ਇਹ ਪਲੇਲਿਸਟ ਹੈ, ਪਲੇਲਿਸਟ ਦੇ ਵਿੱਚ ਸਾਰੇ ਦੇ ਸਾਰੇ ਤੁਹਾਨੂੰ ਮਿਲ ਜਾਣਗੇ। ਠੀਕ ਹੈ ਜੀ। ਕੋਈ ਮਰਜ਼ੀ ਵੀਡੀਓ ਓਪਨ ਕਰ ਲਓ, ਜਿਵੇਂ ਹੁਣ ਕੱਲ ਸ਼ਾਮ ਵਾਲੀ ਆਪਾਂ ਕੋਈ ਰਾਤ ਦੀ ਕਲਾਸ ਜਿਹੜੀ ਲਗਾਈ ਸੀ, ਤੁਹਾਡਾ ਟੈਸਟ ਲਿਆ ਸੀ ਫ੍ਰੀ ਆਫ ਕੋਸਟ ਰਾਵੀ। ਠੀਕ ਹੈ। 8 ਵਜੇ ਕਲਾਸ ਲੱਗਦੀ ਹੈ, ਸਾਰਿਆਂ ਨੇ ਜੁਆਇਨ ਕਰਨਾ। ਅਗਰ ਕੁਝ ਨਹੀਂ ਪਤਾ ਲੱਗਦਾ ਤੁਸੀਂ ਕਮੈਂਟ ਕਰ ਦਿਓਗੇ। ਠੀਕ ਹੈ ਜੀ। ਇੱਥੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਜਾਓਗੇ, ਨੀਚੇ ਸਾਰੇ ਦੇ ਸਾਰੇ ਲਿੰਕ ਤੁਹਾਨੂੰ ਇੱਥੇ ਪ੍ਰੋਵਾਈਡ ਹੋ ਜਾਣਗੇ। ਠੀਕ ਹੈ ਜੀ। ਸਾਰੇ ਦੇ ਸਾਰੇ ਲਿੰਕ ਮੰਨ ਲਓ ਇੱਥੋਂ ਆਪਾਂ ਕੀ ਕਰ ਰਹੇ, ਇਹਨੂੰ ਪਾਜ਼ ਕਰ ਲਿਆ। ਸਾਈਨ ਇਨ ਮੰਗ ਰਿਹਾ ਲਾਈਕ ਕਰਨ ਦੇ ਲਈ, ਸਾਈਨ ਇਨ ਕਰਕੇ ਰੱਖਿਓ। ਸ਼ੋ ਮੋਡ ਤੇ ਜਾ ਕੇ ਆ ਦੇਖੋ, ਟੈਲੀਗ੍ਰਾਮ ਚੈਨਲ ਦਾ ਲਿੰਕ ਪਿਆ, PDF ਫਾਈਲ ਇੱਥੇ ਦੇ ਦਾਂਗੇ ਤੁਹਾਨੂੰ। ਟਵਿੱਟਰ ਦਾ ਲਿੰਕ ਪਿਆ, ਇੰਸਟਾ ਦਾ ਪਿਆ, ਫੇਸਬੁੱਕ ਪੇਜ ਦਾ ਪਿਆ। ਸਾਰੇ ਦੇ ਸਾਰੇ ਲਿੰਕ ਤੁਸੀਂ ਜੁਆਇਨ ਕਰਨੇ ਨੇ। ਇੰਸਟਾਗ੍ਰਾਮ ਤੇ ਫੋਲੋ ਕਰਨਾ, ਟਵਿੱਟਰ ਤੇ ਫੋਲੋ ਕਰਨਾ, ਟੈਲੀਗ੍ਰਾਮ ਤੇ। PDF ਦੀ ਟੈਲੀਗ੍ਰਾਮ ਚੈਨਲ ਤੇ ਮਿਲੇਗੀ। ਸ਼ਾਮ ਨੂੰ ਟਾਈਪਿੰਗ ਟੈਸਟ ਦੀ ਕਲਾਸ ਤੇ ਵੀ ਟੈਲੀਗ੍ਰਾਮ ਚੈਨਲ ਤੇ ਹੀ ਕੋਡ ਪਾਇਆ ਜਾਂਦਾ ਹੈ ਕਲਾਸ ਦਾ। ਠੀਕ ਹੈ। ਅਗਰ ਕੁਝ ਨਹੀਂ ਪਤਾ ਲੱਗਿਆ ਤਾਂ ਕਮੈਂਟ ਕਰ ਦਿਓ। ਅੱਜ ਸ਼ਾਮ ਦੀ ਕਲਾਸ 'ਚ ਆਪਾਂ ਹਾਜ਼ਰ ਹੁੰਦੇ ਹਾਂ। ਠੀਕ ਹੈ। ਚੈਨਲ ਨੂੰ ਸਬਸਕ੍ਰਾਈਬ ਕਰਾ ਦਿਓ ਸਾਰਿਆਂ ਨੂੰ, ਵੀਡੀਓ ਨੂੰ ਵੀ ਲਾਈਕ ਕਰ ਦਿਓ। ਮਿਲਦੇ ਹਾਂ ਸ਼ਾਮ ਨੂੰ ਰਾਵੀ ਫੋਰ ਟਾਈਪ ਦੀ ਫ੍ਰੀ ਕਲਾਸ। ਤਦ ਤੱਕ ਲਈ ਬੀ ਸੇਫ, ਸਟੇ ਕਨੈਕਟਡ, ਯੂ ਟੇਕ ਵੈਰੀ ਗੁੱਡ ਕੇਅਰ ਆਫ ਯੋਰਸੈਲਫ। ਬਾਏ ਬਾਏ।